ਤੇ ਤੂੰ ਜਲ ਲੈ ਕੇ ਨਹੀਂ ਆਇਆ। ਮਹਾਰਾਜ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਉੱਥੇ ਕੋਈ ਬਾਵੜੀ ਨਹੀਂ ਹੈ, ਪਰ ਤੁਸੀਂ ਜਿਸ ਨਾਲ ਭਰਤਰੀ ਜੀ ਨੂੰ ਮੇਰੇ ਨਾਲ ਭੇਜ ਦਿੱਤਾ। ਭਰਤਰੀ? ਭਰਤਰੀ ਕਿੱਥੇ ਹੈ? ਮਹਾਰਾਜ ਭਰਤਰੀ ਜੀ ਭਗਤੀ ਮਾਰਗ ਤੇ ਲੰਬਾ ਸਫ਼ਰ ਤੈਅ ਕਰਨਾ ਚਾਹੁੰਦੇ ਸਨ, ਇਸ ਲਈ ਉਹਨਾਂ ਨੇ ਮੈਨੂੰ ਆਪਣਾ ਮਾਰਗ ਦਰਸ਼ਨ ਕਰਨ ਲਈ ਕਿਹਾ। ਮੈਂ ਉਹਨਾਂ ਨੂੰ ਕਿਹਾ ਕਿ ਉਹ ਬਾਵੜੀ ਵਾਲੇ ਸਥਾਨ ਤੇ ਬੈਠ ਕੇ ਭਗਵਾਨ ਸ਼ੰਕਰ ਦੀ ਭਗਤੀ ਕਰਨ, ਤੇ ਉਹਨਾਂ ਨੇ ਮੇਰੀ ਗੱਲ ਮੰਨ ਕੇ ਉੱਥੇ ਹੀ ਸਮਾਧੀ ਲਾ ਲਈ। ਛੋਕਰੇ, ਤੂੰ ਕੌਣ ਹੁੰਦਾ ਹੈ ਮੇਰੇ ਚੇਲੇ ਦਾ ਮਾਰਗ ਦਰਸ਼ਨ ਕਰਨ ਵਾਲਾ? ਤੂੰ ਪੋਲੇ ਪਾਲੇ ਭਰਤਰੀ ਨੂੰ ਗੁੰਮਰਾਹ ਕਰਕੇ ਗੋਰਖਨਾਥ ਦੀ ਅੱਖ ਨੂੰ ਮੰਗਾ ਰਿਹਾ ਹੈ। ਹੁਣ ਤੈਨੂੰ ਮੇਰਾ ਚੇਲਾ ਬਣਨਾ ਪਏਗਾ। ਮਾਫ ਕਰਨਾ ਮਹਾਰਾਜ, ਤੁਹਾਡੀ ਇਹ ਵੀ ਖੁਆਇਸ਼ ਪੂਰੀ ਨਹੀਂ ਹੋ ਸਕਦੀ, ਕਿਉਂਕਿ ਮੈਂ ਪਹਿਲਾਂ ਹੀ ਗੁਰੂ ਦੱਤਾਤਰੇ ਜੀ ਨੂੰ ਆਪਣਾ ਗੁਰੂ ਧਾਰ ਚੁੱਕਾ। ਮੈਂ ਕੁਝ ਨਹੀਂ ਜਾਣਦਾ। ਜਾਂ ਤੂੰ ਭਰਤਰੀ ਨੂੰ ਵਾਪਸ ਲੈ ਕੇ ਆ, ਜਾਂ ਤੂੰ ਆਪ ਮੇਰਾ ਚੇਲਾ ਬਣ। ਮਹਾਰਾਜ ਭਰਤਰੀ ਜੀ ਵਾਪਸ ਨਹੀਂ ਆ ਸਕਦੇ, ਮੇਰਾ ਤੁਹਾਡਾ ਚੇਲਾ ਬਣਨ ਦਾ ਕੋਈ ਇਰਾਦਾ ਨਹੀਂ। ਤੂੰ ਆਪਣੇ ਆਪ ਨੂੰ ਬਹੁਤ ਬੇਸਮਾਰ ਖਾ ਸਮਝਦਾ। ਅਸੀਂ ਚਾਹੀਏ ਤੇ ਤੈਨੂੰ ਜ਼ਬਰਦਸਤੀ ਆਪਣਾ ਚੇਲਾ ਬਣਾ ਸਕਦੇ ਹਾਂ। ਅੱਛਾ, ਨਾ
शक्ति नहीं चल सकती। नर शुक्र समान छोकरे हूं संभल के वहा रक्षा करनी पड़ेगी। मैं माफ करना
ना सिंह, तू लोगों को तंग करना बंद कर दो। बाबा जी, मैं भी अपना टेक पर मिली लोगों ने जो करना। ना सिंह, तुझे चिंता ना करो, तुम्हारे नादे बकरे जिड़े जाएंगे, ये बाबी फिर लोग तुम्हारी पूजा करेंगे। हूँ तो सेठ हो जाओ। जो आगे हमारा ज्योति जगा के आरती गावा।